ਸਾਰਿਆਂ ਨੂੰ ਹੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚੱਲੇ ਆ ਬ੍ਰੈਂਪਟਨ। ਬ੍ਰੈਂਪਟਨ ਅਸੀਂ 2-3-4 ਕੰਮ ਨੇ ਸਾਨੂੰ, ਸੋ ਜਿੰਨੇ ਵੀ ਸੱਤ ਹੋਏ ਅੱਜ ਅਸੀਂ ਕਰ ਦੇਣੇ ਆ। ਸਭ ਤੋਂ ਪਹਿਲਾਂ ਤਾਂ ਅਸੀਂ ਭੂਆ ਜੀ ਕੋਲ ਜਾਵਾਂਗੇ। ਜਿਵੇਂ ਤੁਹਾਨੂੰ ਪਤਾ ਵੀ ਰਵੀ ਆਇਆ, ਸੋ ਥੋੜਾ ਜਿਹਾ ਭੂਆ ਜੀ ਦਾ ਸਮਾਨ ਆ, ਥੋੜਾ ਜਿਹਾ ਰਿੱਕੀ ਦਾ ਸਮਾਨ ਆ, ਸੋ ਆਪਾਂ ਉਹਨਾਂ ਨੂੰ ਬ੍ਰੈਂਪਟਨ ਦੇ ਵਿੱਚ ਦੇ ਆਉਣਾ ਵਾ। ਥੋੜਾ ਜਿਹਾ ਸਮਾਨ ਟੈਚੀ ਸਾਰੀਆਂ ਚੱਕਿਆ ਤਾਂ ਐਵੇਂ ਹੀ, ਤੂੰ ਦਿਖਾਉਣ ਵਾਸਤੇ ਚੱਕਿਆ ਸਮਾਨ ਦਾ ਕੁਛ। ਦੋ ਹੀ ਟੈਚੀ ਲਾਊਟ ਸੀ ਰਵੀ ਨੂੰ ਤੇ ਦੋ ਹੀ ਆਹ ਟੈਚੀ ਨੇ। ਇਹ ਵਧੀਆ ਗੱਲ ਆਪਣੇ ਵਾਲੇ ਹੈ ਨਾ, ਇੱਕ ਦੂਜੇ ਦਾ ਇੰਨਾ ਸਮਾਨ ਲੈ ਆਉਂਦੇ ਆ, ਬੜੀ ਵਧੀਆ ਗੱਲ। ਆਹ ਵੀ ਰਵੀ ਉਹਦੇ ਗਰੋਸਰੀ ਬੈਗ ਵੀ ਵਿੱਚ ਰੱਖਦੇ। ਤੇ ਅੱਜ ਗੱਡੀ ਦੇ ਟਾਇਰਾਂ 'ਚ ਹਵਾ ਵੀ ਭਰਾਉਣੀ ਆ, ਕਦੇ ਭਰਾਈ ਹੋਣੀ, ਸਾਲ ਤੋਂ ਉੱਤੇ ਹੋ ਗਿਆ, ਹਵਾ ਘਟੀ ਪਈ ਆ। ਤੇ ਲੈਟਸ ਗੋ ਗਾਇਸ। ਆਪਾਂ ਪੈਟਰੋਲ ਸਟੇਸ਼ਨ 'ਤੇ ਰੁਕੇ ਸੀਗੇ, ਗੈਸ ਭਰਾ ਲਈਏ, ਮਤਲਬ ਟਾਇਰਾਂ 'ਚ ਹਵਾ ਅਤੇ ਊਂ ਵੀ ਤੇਲ ਵੀ ਪਵਾਉਣਾ ਹੀ ਆ। ਤਾਂ ਇੱਦਾਂ ਦਾ ਸਿਸਟਮ ਹੁੰਦਾ ਵਾ। ਵੈਸੇ ਤਾਂ ਹੁਣ ਕਾਰਡ ਵੀ ਪੈ ਜਾਂਦੇ ਨੇ ਅਤੇ ਹਵਾ ਠੀਕ ਹੈ ਸੀ। ਮੈਂ ਕਿਹਾ ਚੱਲ ਰੁਕਿਆ ਹੁਣ ਭਰਾ ਹੀ ਲੈਂਦੇ ਹਾਂ। ਇਹ ਕਹਿੰਦੇ ਵੀ $1 ਪਾਓ, ਸੋ ਮੇਰੇ ਕੋਲ ਸੀਗੇ ਨਹੀਂ, ਮੈਂ ਹੁਣ ਅੰਦਰੋਂ ਲੈ ਕੇ ਆਇਆ ਵਾ ਉਹਨਾਂ ਤੋਂ। ਹਵਾ ਬਹੁਤ ਤੇਜ਼ ਚੱਲ ਰਹੀ ਆ ਬਈ, ਇੱਦਾਂ ਬਸ ਗੈਸ ਭਰ ਦੇਣੀ ਆ। ਏਅਰ ਮੈਂ ਤਾਂ ਗੈਸ ਹੀ ਕਹੂੰਗਾ ਵੀਰੇ, ਗੈਸ ਘਟਾ ਦਿਓ ਚੋਂ। ਹੈਲੋ ਵੀਰੇ, ਮੀਟਰ ਚੈੱਕ ਕਰਾ ਦਿਓ, 0 'ਤੇ ਹੀ ਆ। ਗੈਸ ਬਾਹਲੀ ਮਹਿੰਗੀ ਹੋ ਗਈ ਹੈ ਨਾ ਰਵੀ, ਦੇਖੋ ਜੀ ਮੀਟਰ ਚੈੱਕ ਕਰੋ ਭਾਈ ਸਾਹਿਬ। ਕਰ ਲਿਆ। ਦੇਖੋ ਕੈਨੇਡਾ 'ਚ ਵੀ ਆਏ ਬੰਦੇ ਚਾਹੀਦੇ, US ਦੇ ਵਿੱਚ ਤਾਂ ਹੈਗੇ, ਉਰੇ ਵੀ ਹੈਗੇ। ਮੈਂ ਕਹਿੰਦਾ ਕਿਸੇ ਪੈਟਰੋਲ ਸਟੇਸ਼ਨ 'ਤੇ ਹੈ ਰਵੀ, ਕੈਨੇਡਾ 'ਚ ਵੀ ਹੈਗੇ ਵੀ ਜਿਹੜੇ ਪੈਟਰੋਲ ਆਪ ਆਉਂਦੇ ਆ, ਕਿ US ਹੈਗੇ ਆ ਨਾ ਕਿਤੇ ਹੈਗੇ ਆ। ਖਤਮ ਕਰਤੀ ਆ। IT ਦੇ ਵਿੱਚ ਵੀ ਬਾਲੀਆਂ ਜੋਬ ਆ, ਲੇਅਰ 1 ਹੁੰਦੀ ਆ, ਜਿਵੇਂ ਲੇਅਰ 1 ਸਪੋਰਟ ਹੁੰਦੀ ਆ, L1 ਲੈਵਲ 1, ਤੇ ਉਹ ਵੀ ਜਮਾ ਖਤਮ ਹੀ ਹੋ ਜਾਣੀ ਆ। ਸੌਫਟਵੇਅਰ ਆਪ ਹੀ ਸਾਰਾ ਕੁਝ ਦੱਸ ਦਿੰਦੇ ਆ ਬਈ, ਬੰਦੇ ਦੀ ਲੋੜ ਹੀ ਨਹੀਂ ਹੈਗੀ। ਬਾਲੀਆਂ ਜੌਬਸ ਐਵੇਂ ਰਿਪਲੇਸ ਕਰਦੇ ਆ। ਟਰੱਕਿੰਗ ਦਾ ਵੀ ਆਈ ਐਂਡ ਕਰ ਦੇਣਾ ਇਹਨਾਂ ਨੇ, ਇੱਕ ਨਾ ਇੱਕ ਦਿਨ ਟਰੱਕਿੰਗ ਵੀ ਇਹਨਾਂ ਦਾ ਨਿਸ਼ਾਨੇ ਤੇ ਆ। ਰੈਡੀ ਖੜੇ ਨੇ ਇਹ ਤਾਂ, ਇਹ ਤਾਂ ਰੈਡੀ ਨੇ ਨਾ, ਸਾਰਾ ਕੁਝ ਰੈਡੀ ਆ, ਸਰਕਾਰਾਂ ਨੇ ਅਪਰੂਵ ਕਰਦੀ ਆ, ਗਵਰਨਮੈਂਟ ਨਹੀਂ ਕਰ ਦਿੰਦੀ ਵੀ ਉਹ ਅਨਐਮਪਲੋਇਮੈਂਟ। ਤੇ ਆਲਸੋ ਹੋਰ ਨਹੀਂ, ਟਰੱਕਿੰਗ ਤੋਂ ਬਿਨਾ ਟੈਕਸੀਆਂ ਹੋ ਗਈਆਂ, ਉਬਰ ਸਾਰਾ ਕੁਛ, ਡਿਲੀਵਰੀ ਜਿੰਨੇ ਹੁਣ ਡਿਲੀਵਰੀ ਦੀਆਂ ਜੌਬਸ ਨੇ, ਇਹ ਵੀ ਸਾਰਾ ਕੁਛ ਆਟੋਮੇਟਡ ਹੋ ਜਾਣਾ ਹੌਲੀ ਹੌਲੀ। ਸੋ ਯੂ ਨੋ ਅਮਰੀਕਾ 'ਚ ਉਦੋਂ ਬਾਅਦ ਹੋਊਗਾ ਜੌਬਾਂ ਕਿਹੜੀਆਂ ਕਰਾਂਗੇ ਆਪਾਂ, ਉਦੋਂ ਬਾਅਦ ਜੌਬਾਂ ਕਿਹੜੀਆਂ ਕਰਾਂਗੇ ਆਪਾਂ, ਉਦੋਂ ਬਾਅਦ ਤਾਂ ਬਸ ਮੈਨੂੰ ਤਾਂ ਘਰੇ ਬੈਠਿਆਂ ਨੂੰ ਪੈਸੇ ਦੇਣੇ। ਜੌਬ ਕਹਿੰਦੇ ਸੀ, ਮੈਂ ਵੀਡੀਓ ਦੇਖੀ ਸੀ ਵੀ ਵੇਅਰ ਹਾਊਸ ਵਾਲੀਆਂ ਸਾਰੀਆਂ ਜੌਬਸ ਜ਼ਰੂਰ। ਹਾਂ ਤਾਂ ਰੋਬੋਟਸ ਤਾਂ ਹੈਗੇ ਨੇ, ਪਰ ਇਹ ਨਾ ਰੋਬੋਟਸ ਮਹਿੰਗੇ ਨੇ ਹਲੇ, ਤੇ ਅਫੋਰਡ ਨਹੀਂ ਕਰ ਸਕਦੇ। ਹੈ ਰਵੀ ਵੀ ਵੇਅਰ ਹਾਊਸ ਦੀਆਂ ਵੀ ਜੌਬਾਂ ਕਿੰਨੀਆਂ ਖਤਮ ਕਰ ਦੇਣੀਆਂ, ਸਾਰੀਆਂ ਜੌਬਾਂ ਹੀ ਖਤਮ ਹੋ ਜਾਣੀਆਂ ਨੇ ਹਨਾ। ਹਾਂ ਜੌਬਾਂ ਚਾਹੀਦੀਆਂ ਨਹੀਂ ਹੈਗੀਆਂ ਯਾਰ, ਘਰ ਹੀ ਸਰਕਾਰ ਨੂੰ ਹਰੇਕ ਬੰਦੇ ਨੂੰ ਥੋੜੇ ਪੈਸੇ ਦੇ ਦੇਣੇ, $3,000 ਦੇ ਦੋ ਸਾਰਿਆਂ ਨੂੰ, ਇੱਕੋ ਜਿਹਾ ਦੇਈ ਹਨਾ। ਹਾਂ ਕਿੰਨਾ ਵਧੀਆ ਹਨਾ, ਨਿਆਰੇ ਵਾਲੀ ਜ਼ਿੰਦਗੀ ਹੈ, ਸਾਰੇ ਆਪਣਾ ਵਾਈਲਡ ਲਾਈਫ ਐਕਸਪਲੋਰ ਕਰਨ। ਕੁਛ ਨਹੀਂ ਚਾਹੀਦਾ, ਸਿੰਪਲ ਲਾਈਫ ਹੋਵੇ ਸਾਰਿਆਂ ਦੀ, ਕੋਈ ਪੋਲਿਊਸ਼ਨ ਨਾ ਹੋਵੇ ਫਾਲਤੂ ਦਾ, ਬਹੁਤ ਕੁਛ ਕਰਨ ਨੂੰ, ਘਾਹ ਕੱਟਣ ਲਈ ਮਸ਼ੀਨ ਆ ਗਈਆਂ ਨੇ। ਚਲੋ ਚੱਲੀਏ ਜੀ ਆਪਾਂ ਭੂਆ ਦੇ, ਏਦਾਂ ਪਹਿਲਾਂ ਡਿਸਕਸ਼ਨ ਪਾ ਲਈਏ। ਸੁੱਤਾ ਪਿਆ ਸੀਗਾ ਗੱਡੀ ਚ। ਹੈਲੋ, ਇਹ ਪਤਾ ਕਿਹਨਾਂ ਨੂੰ ਦੇਖ ਰਿਹਾ ਵਾ? ਆਪਣੇ ਫਰੈਂਡਾਂ ਨੂੰ ਮਿਲ ਰਿਹਾ ਵਾ। ਹਾਏ ਕਿੱਥੇ ਆ ਗਿਆ ਉਹ ਮਾਣੋ ਬਿੱਲੀ, ਕਿੱਥੇ ਨੇ? ਹਾਏ ਹੈਲੋ, ਮਾਣੋ ਬਿੱਲੀ ਕਿੱਥੇ ਆ? ਦੇਖੀ ਅੰਕਲ ਆ ਥੱਲੇ ਵਾਲਾ ਸਾਹ ਵਾ, ਤੂੰ ਕਦੀ ਤੇਰੇ ਨੀ ਦਿੰਦੀ ਵੜਦੇ ਯਾਰ, ਪਤਾ ਨੀ ਕੀ ਚੱਕਰ ਆ ਰਹੀ। ਬਚਾ
ਤੂੰ ਵੇਰ ਪਕੇ ਰਹਿਣਾ ਹੁਣ ਮੂਡ ਚਾਲੂ ਸੀ ਪਾਰੀ ਕਰ ਦੋ ਡੈਡਾ ਨਾਲ ਅੰਕਿਤ ਤੇ ਖੇਡ ਮਾਈਕੀ ਨਾਲ ਖੇਡ ਲਾ ਜਾ ਖੇਡ ਲਾ ਉਹਨਾਂ ਨੂੰ ਆਇਆ ਵੀ ਇਹ ਵੀ ਬਿੱਲਾ ਹੀ ਸਾਡੇ ਨਾਲ ਯਾਰ ਬਿੱਲੇ ਬਾਲੇ ਤੇਜ ਹੁੰਦੇ ਆ ਨਾ ਬੱਚਿਆ ਚਿੜੀ ਦਾ ਆਟਾ ਡੁੱਲ ਗਿਆ ਤੇ ਬਿੱਲੀਆਂ ਵਾਸਤੇ ਆ ਮੂੰਹ ਚ ਉਹਨਾਂ ਨੇ ਪਾਇਆ ਹੁੰਦਾ ਦੇਖ ਆਹ ਦੇਖ ਹੈਲੋ ਅੰਗਦ ਹੁਣ ਆਪਾਂ ਖਾਣ ਲੱਗੇ ਹਾਂ ਜੀ ਰੋਟੀ ਰੋਟੀ ਦੇ ਵਿੱਚ ਹੈਗਾ ਵਾ ਫਾਰਮ ਦਾ ਬਣਿਆ ਹੋਇਆ ਫਰੈਸ਼ ਸਾਗ ਲਿਆਂਦਾ ਹੋਇਆ ਦਾਲ ਦਹੀਂ ਅਦਰਕ ਦਾ ਅਚਾਰ ਹੈਲੋ ਅੰਗਦ ਅੰਗਦ ਖੁਸ਼ ਆ ਹੈ ਨਾ ਆਏ ਹਾਏ ਆਏ ਹਾਏ ਮਾਈਕੀ ਕਿੱਥੇ ਤੇਰਾ ਦੋਸਤ ਐਵੀ ਵੀ ਆ ਗਿਆ ਐਵੀ ਇਹਦੇ ਉੱਤੇ ਮੌਬ ਲਿਖਿਆ ਹੋਇਆ ਵਾ ਮੌਬ ਚਾਹ ਤੂੰ ਇੱਥੇ ਮੌਬ ਲਿਖਿਆ ਹੋਇਆ ਨਹੀਂ ਕੋਈ ਬਸ ਖਾਂਦਾ ਹੀ ਨਹੀਂ ਹੈ ਨਾ ਭਾਜੀ ਦੇਖ ਲਓ ਚੰਗਾ ਹੀ ਕੁਛ ਚੰਗਾ ਹੀ ਨਹੀਂ ਲੱਗਦਾ ਕੋਈ ਚੰਗਾ ਹੀ ਲੱਗਦਾ ਕਿਤੇ ਭਾਜੀ ਇਹਨੂੰ ਇੰਨਾ ਦੇਸੀ ਘਿਓ ਪਾ ਕੇ ਰੋਟੀ ਮਿਲਦੀ ਸੀਗੀ ਉੱਧਰ ਤੇਰਾ ਨੀ ਹੈਗਾ ਉਹ ਘਰ talkless show me what you got boy can't take it ki apa hang nahi main main kuch dikha raha hu kada tera main bas oh hath de lag gaya sorry patakke se boy kisi abo ਉਹ ਤਾਂ ਬਹੁਤ ਜੇ ਲੱਗੇ ਯਾਰ ਬਹੁਤ ਜ਼ੋਰ ਤੇ ਲੱਗੇ ਆਈ ਰਵੀ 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 ਹਾਂਜੀ ਮੈਂ ਕਿਹਨੂੰ ਆਵਾਜ਼ ਮਾਰ ਤੇਰੇ ਭਾਂਡੇ ਚੱਕ ਕੇ ਰੱਖੂ ਓ ਰੋਸਟ ਮੈਂ ਕਿਹਨੂੰ ਆਵਾਜ਼ ਮਾਰ ਮੈਂ ਤੁਸੀਂ ਕਹਿੰਦੀ ਭਾਈ ਹੋਰ ਖਾ ਲਾ ਮੈਂ ਕਿਹਾ ਠਹਿਰ ਕੇ ਹੋਰ ਖਾ ਲਾਂਗੇ ਨਹੀਂ ਨਹੀਂ ਆਦ ਦਾ ਖਰਾਬ ਹੋ ਗਿਆ ਭਾਈ ਮੈਂ ਕਿਹਨੇ ਆਦ ਦਾ ਖਰਾਬ ਕਰ ਦਿੱਤਾ ਨਾ ਭਾਂਡੇ ਟੇਬਲ ਤੇ ਪਏ ਨੇ ਆ ਦੇਖੀ ਹੱਥ ਟੁੱਟ ਗਿਆ ਠੀਕ ਹੈ ਹੋ ਗਿਆ ਤੇਰਾ ਗੱਲ ਹੈ ਨੀ ਅਭੀ ਹਲੇ ਗੱਲ ਹੈ ਨੀ ਅਭੀ ਹਲੇ ਤੁਸੀਂ ਸਮਝ ਵੀ ਰੱਖਿਆ ਹੋਇਆ 30 ਸਕਿੰਟ ਨੇ ਤੁਹਾਡੇ ਕੋਲ ਚੱਲ ਤੂੰ ਨਾ ਬਹੁਤ ਥੱਲੇ ਆ ਜੀ 103-103 ਕਿਲੋ ਦੇ ਬੰਦੇ ਨੇ ਉਹਨੇ ਹੁਣ ਪੰਗਾ ਪੈ ਗਿਆ ਅੰਗਦ ਅੰਗਦ ਦੇ ਚਾਚਾ ਵਾਸਤੇ ਚਾਚਾ ਸਿੱਖ ਰਿਹਾ ਮੁੰਡਾ ਤੇ ਰਵੀ ਪਹਿਲਾਂ ਹੀ ਸਿੱਖ ਆ ਨਹੀਂ ਆਵੀ ਨੇ ਫਿਟਨੈਸ ਆਪਣੀ ਬਹੁਤ ਇੰਪਰੂਵ ਕੀਤੀ ਆ ਪਹਿਲਾਂ ਤਾਂ ਹੀ ਹੁੰਦਾ ਗੋਦੂ ਜਾ ਮੈਂ ਤੇ ਰਵੀ ਤਾਂ ਬਹੁਤ ਲਮਕਾਇਆ ਫਿਰ ਇਹਦਾ ਕੱਦ ਲੰਬਾ ਹੋਇਆ ਸਮਝਦੇ ਤੁਸੀਂ ਜਿਹੜਾ ਬਰੋਕ ਪਾਉਂਦਾ ਹੁੰਦਾ ਇਸ ਮੋਟੇ ਦੇ ਚੱਕ ਕਈ ਵਾਰ ਓਏ ਅੱਖ 'ਚ ਨਹੀਂ ਅਗਲੀ ਵਾਰ ਨਹੀਂ ਓਏ ਉਹਦੀ ਅੱਖਾਂ ਵਾਲੀਆਂ ਘੈਂਟ ਲੱਗਦੀਆਂ ਨੇ ਉਹ ਵਾਲੀ ਵਧੀਆ ਨਾ ਵੀ ਉਹ ਵਾਈਨ ਜੀ ਵਾਲੀ ਵਧੀਆ ਵਾ ਨਾ
ਚਿਕਨ ਕਹਿੰਦਾ ਵੈਰੀ ਟੇਸਟੀ ਚਿਕਨ ਕਹਿੰਦਾ ਵਾਟ ਇਜ਼ ਦਿਸ ਕਹਿੰਦਾ ਮਿਆਂ ਮਿਆਂ ਹਾਂ ਜੀ ਇਹਨੂੰ ਫੜਿਓ ਜੀ ਤੁਸੀਂ ਸੁਧਰ ਗਿਆ ਮੈਂ ਤੈਨ ਪਹਿਲੇ ਜਾਣੀ ਮਾਰ ਪਹਿਲੇ ਹੀ ਚਲਾ ਪਿਆ ਮੈਂ 3 ਸਾਲ ਪਹਿਲਾਂ ਇੱਕ ਬ੍ਰਾਂਡ ਦਾ ਨਾਮ ਸੁਣਿਆ ਸੀਗਾ ਤੇ ਮੈਨੂੰ ਉਹਦੇ ਸਪੈਲਿੰਗਾਂ ਲਿਖਣੇ ਹੁਣ ਕਿਉਂਕਿ ਉਹ ਬੋਲਦੇ ਹੋਰ ਕੀ ਮੈਨੇ ਹੁਣ ਆਉਂਦੇ ਆ ਉਹਦੀ ਸਰਚ ਕੀਤੀ ਮੈਂ ਥੋੜੀ ਜੀ ਉਹਦੇ ਉੱਤੇ ਲੱਗੇ ਹੋਏ ਸੀ ਐਪਲ ਦੇ 에어ਪੋਰਟ ਲੱਗੇ ਹੋਏ ਸੀਗੇ ਜਿਹੜੇ ਆਮ $200-$250 ਦੇ ਮਿਲਦੇ ਆ ਪਰ ਉਹਨਾਂ ਦੀ ਵੈਬਸਾਈਟ ਤੇ ਉਹ ਲੱਗੇ ਹੋਏ ਸੀ $1200 ਦੇ ਅੱਛਾ ਉਹਨਾਂ ਨੇ ਸਿਰਫ ਆਪਣਾ ਉੱਤੇ ਲੋਗੋ ਲਾਇਆ ਹੋਇਆ ਸੀਗਾ ਹਾਂ ਸਿਰਫ ਇਹਦੇ ਕਰਕੇ ਤੇ ਅੱਜ ਉਹ ਬ੍ਰਾਂਡ ਮੈਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ ਮੈਂ ਗਿਫਟ ਕੀਤਾ ਐਵੀ ਨੇ ਰਵੀ ਨੂੰ ਪਹਿਲੇ ਬੰਦੇ ਨੂੰ ਜਾਣਦਾ ਜਿਹੜੇ ਬੰਦੇ ਨੇ ਮੈਂ ਤੈਨੂੰ ਕੀਤਾ ਸੋ ਪੈਕਿੰਗ ਐਕਸਪੀਰੀਅੰਸ ਇਜ਼ ਸੋ ਗੁੱਡ ਐਵੀ ਨੇ ਇੰਨਾ ਮਹਿੰਗਾ ਗਿਫਟ ਲੈਣਾ ਲੈ ਕੇ ਆਹ ਚੀਜ਼ ਆਪਣੀ ਐਵੀ ਗਾ ਮੈਂ ਕਿੱਥੇ ਕਹਿੰਦਾ ਕਮਰੇ ਚ ਮੈਂ ਕਹਿ ਰਿਹਾ ਤਾਂ ਉਹਰੇ ਲਾ ਕੇ ਰੱਖੋ ਸ਼ੋ ਪੀਸ ਆਏ ਤਾਂ ਕਿੱਥੋਂ ਪਤਾ ਕੀ ਆ ਵੀ ਹੈ ਬੈਲਟ ਆ ਓ ਮਾਈ ਗੋਡ ਇਹਦੇ ਵਿੱਚ ਸ਼ੀਸ਼ਾ ਨਾ ਸਿਰ ਇਹ ਮਿਲਦਾ ਦਾ ਐਕਸਪੀਰੀਅੰਸ ਇਜ਼ ਸੋ ਗੁੱਡ ਬੈਂਕ ਓਵਰ ਤੇ ਭੇਜੀ ਸੀ ਕਿੰਨੇ ਦੀ ਇਹ ਨਹੀਂ ਦੱਸਣਾ ਕਿੰਨੇ ਦੀ ਆ 2800 ਦੀ ਹੋਣੀ ਛੋਟੀ ਜੀ ਇਹ ਤਾਂ ਬਹੁਤ ਵੱਡੀ ਹੋਣੀ ਚਾਹੀਦੀ ਸੀ ਲੈ ਆਹ ਚੀਜ਼ ਉਹ ਦੀਦੀ ਵੀ ਨਹੀਂ ਹੈਗੀ ਹੁਣ ਮੇਰੇ ਬੈਲਟ ਲਾਈ ਆ ਤੇ ਦੀਦੀ ਵੀ ਨਹੀਂ ਗੈਸ ਕਰੋ ਫਿਊਲ ਖਰਚੀ ਹੈ ਸਾਰੇ ਫਿਊਲ ਖਰਚੀ 500 ਦੀ ਤਾਂ ਹੋਣੀ ਐ ਵੀ ਤਾਂ ਕੋਈ ਚੀਜ਼ 500 ਦਾ ਉਹਨਾਂ ਨੂੰ ਸ਼ੌਂਦਾ ਹੀ ਨਹੀਂ ਹੈਗਾ ਐ ਵੀ ਤਾਂ ਕੋਈ ਚੀਜ਼ 700 ਅਸਲੀ ਆ ਜਮਾ ਹੋਵੇ ਨਾ ਉਹ ਪੈਕੇਜਿੰਗ ਤੋਂ ਨਹੀਂ ਪਤਾ ਲੱਗਦਾ ਜੀ ਤੁਹਾਨੂੰ ਅਸਲੀ ਆ ਪਤਾ ਨਹੀਂ ਵੱਧੋ ਵੱਧ ਵੀ 40 ਰੁਪਏ ਦੀ ਹੋਣੀ ਚਾਹੀਦੀ ਹੈ 50 ਦੀ 670 छोटी भी कितनी है बहुत लंबी होनी चाहिए तू हूं कुटेगा मैं कुटा बेल्ट बेल्ट ਐਨੀ ਯਾਰ ਰੀਫ ਇਹ ਵੀ ਕੀ ਕਰੀ ਹੈ ਯਾਰ ਇਹਨਾਂ ਨੇ 400-500 ਦੇ ਸ਼ੂ ਲੈ ਸੀ ਪਿਛਲੇ ਸਾਲ ਇਹ ਵੀ ਆ ਕੀ ਕਰੀ ਇਹਨਾਂ ਤੋਂ ਇਹ ਵੀ ਜੀ ਤੁਸੀਂ ਪਿਛਲੇ ਸਾਲ ਇਹ ਵੀ ਆ ਮੇਰਾ ਛੋਟੇ ਹੁੰਦੇ ਦਾ ਡ੍ਰੀਮ ਸੀਗਾ 1200 ਦੀ ਕਿਹੜੀ ਲਈ ਤੁਸੀਂ ਪਿਛਲੇ ਸਾਲ ਮੈਂ 1200 ਦੇ ਸ਼ੂ ਲੈ ਮੈਂ ਕਿਹਾ ਯਾਰ ਜਿਆਦੇ ਮਹਿੰਗੇ ਨਹੀਂ ਲੈ ਲੈ ਇਹਨਾਂ ਦੇ ਸ਼ੂ ਲੈ ਸ਼ੂ ਇਹਦੇ ਕੋਲ 10 ਜੋੜੀਆਂ ਨੇ 400 ਹੁਣ 1200 ਦੀ ਕਿਹੜੀ ਲਈ ਆ ਇਹ ਆ ਦੇਖ ਲਓ ਮੇਰੇ ਤਾਂ ਹੁੰਦੀਆਂ ਨਹੀਂ 100 कर दे एंगल तू तो तेन रोज चक दे शू लिया तू बैगी जवाका नू पट के ना इन्ने पैसे बहुत गलत चीज होवे ना होवे ਬਾਰਾਂ ਸੌ ਕਿਹੜੇ ਉਹੀ ਹੈ ਮੈਂ ਨਵੇਂ ਨੀ ਲਏ ਹੈ
अंगद भी देख ला भी किधर पैसे वाला समान उधर आ गया ਐ ਵੀ ਇਹਨਾਂ ਤੇਰਾ ਡੱਬਾ ਖਰਾਬ ਕਰ ਦੇਣਾ ਫੜਦਾ ਤਾਂ ਡੱਬਾ ਅਸੀਂ $200 ਦੀ ਫ੍ਰਿਜ ਲਿਆਵਾਂਗੇ $800 USD ਸੋ ਆਲਮੋਸਟ ਕੈਨੇਡੀਅਨ 1000 1100 ਕੋਈ ਖਾਸ ਫਰਕ ਲੱਗ ਰਿਹਾ ਕੀ ਫਰਕ ਲੱਗ ਰਿਹਾ ਕੰਫਰਟੇਬਲ ਹੋਣਗੇ ਨਹੀਂ ਕੰਫਰਟੇਬਲ ਤਾਂ ਠੀਕ ਹੈ ਨਾ ਜ਼ਰੂਰ ਬਾਕੀ ਸ਼ੌਂਕ ਹੁੰਦਾ ਬੈਲਟ ਤਾਂ ਉਹ ਵੀ ਲੱਗ ਜਾਂਦੀ ਹੈ ਕਿ ਜਿਹੜੀ ਹੁਣ ਇਹਨਾਂ ਨੂੰ ਵਧੀਆ ਲੱਗਦੀ ਚੌੜੇ ਜਿਹੇ ਬੜੇ ਨੇ ਥੱਲੇ ਉਹਨਾਂ ਫੀਲ ਹੋ ਰਿਹਾ ਵੀ ਮੈਂ ਉਹ ਬੈਲਟ ਲੈ ਰਹੀ ਹਾਂ ਮੈਂ ਆ ਰਿਹਾ ਵੀ ਮੂਹਰੇ ਟਾਈਟ ਲੱਗਦੇ ਨੇ ਪਾਰਟੀਸੀਪੇਟ ਮੇਰੀ ਫਰੈਂਡ ਹੈਗੀ ਸੀ ਉਹ ਵੀ ਮਾਈਕਲ ਕੋਰਸ ਪਤਾ ਨਹੀਂ ਨਾ ਬੰਬੀ ਹੈ ਮਾਈਕਲ ਤੋਂ ਲੈ ਕੇ ਆਈ ਸੀਗੀ ਉਹ ਸਾਮ ਕਰਕੇ ਆਵੇ ਗੁੱਚੀ ਦੀ ਮੈਂ ਟੀ-ਸ਼ਰਟ ਦੇਖੀ ਸੀ ਇੰਨੀ ਜ਼ਿਆਦਾ ਬੇਕਾਰ ਕੁਆਲਿਟੀ ਇੰਨੀ ਜ਼ਿਆਦਾ ਬੇਕਾਰ ਸਭ ਤੋਂ ਸਸਤੀ ਟੀ-ਸ਼ਰਟ ਸੀ ਉਹਨਾਂ ਦੀ ਤੇ ਉਹ ਲੈ ਕੇ ਆਈ $500 ਦੇ ਆਹ ਕੱਲੇ ਇਹ ਅਸੀਂ ਸੇਲ ਤੇ ਲਾ ਦੇਣੀਆਂ ਨੇ ਬੇਚ ਜਮਾਂ ਸਾਰਾ ਕੋਸਟ ਵਿੱਚ ਹੋ ਜਾਂਦੀਆਂ ਨੇ ਲਿਆ ਕੇ ਦਿਖਾ ਦੇ ਤੇ ਕੀ ਹੈ ਇਹ ਚ ਓ ਮਾਈ ਗਾਡ ਮੈਨੂੰ ਕੁੜੀ ਦਾ ਮੈਸੇਜ ਆਈ ਤੁਹਾਡਾ ਕੋਈ ਕਜ਼ਨ ਉਹ ਤਾਂ ਨੀ ਹੈਗਾ ਕੁਆਰਾ ਕਹਿੰਦੀ ਅਸੀਂ ਕੁੜੀ ਲਈ ਮੁੰਡਾ ਦੇਖਦੇ ਹਾਂ ਮੈਂ ਦੇਖ ਲਓ ਵੀ ਸਾਡਾ ਮੁੰਡੇ ਤਾਂ ਇੰਨੇ ਮਹਿੰਗੇ ਕੱਪੜੇ ਪਾਉਂਦਾ ਹੁਣ ਦੇਖ ਲਓ ਜਿਹਨੇ ਪੰਗਾ ਲੈਣਾ ਤੁਹਾਡੇ ਕੋਲ ਪੈਂਟ ਦੇਖਣੀ ਆ 250 ਉਹ ਬੱਸ ਕਰ ਤੋ ਇਹ ਆਉਣੀ ਰਾਤ ਨੂੰ ਕਹਿਣਗੇ ਮੁੰਡਾ ਪਤਾ ਨਹੀਂ ਕਿੱਥੋਂ ਪੈਸੇ ਲੈਂਦਾ ਇਹਨੇ ਚੌਰ ਨੂੰ ਆ ਜਾਣਾ ਛੱਡੇ ਪੈਸੇ ਉਹ ਸਾਡੇ ਨਾਲ ਚੱਲ ਲੱਗਿਆ ਜਿਹਨੇ ਮਹਿੰਗੇ ਕੱਪੜੇ ਲੈਣੇ ਅਸੀਂ ਤਾਂ ਬਾਹਰੋਂ ਪੌੜੀਆਂ ਟੁੱਟੀਆਂ ਪਈਆਂ ਨੇ ਉਹ ਨਹੀਂ ਬਣਾਉਣੇ ਵੀ ਪੌੜੀਆਂ ਦੇਖ ਕੇ ਚੋਰ ਬਾਹਰੋਂ ਉੱਡ ਜਾਣ ਵੀ ਪੁਰਾਣਾ ਘਰ ਆ ਭਾਈ ਮੈਂ ਵੀ ਸਾਹਮਣੇ ਰੱਖੇ ਹੋਏ ਆ ਤੁਸੀਂ ਪਾ ਕੇ ਪੌਣੇ ਥੋੜੀ ਆ ਤਾਂ ਦੁਕਾਨ ਨੂੰ ਰੱਖੇ ਹੋਏ ਨਹੀਂ ਇੰਸਟਾਗ੍ਰਾਮ ਤੇ ਉਹ ਇੰਸਟਾਗ੍ਰਾਮ ਤੇ ਸਵੈਟਰ ਪਾਇਆ ਦੇਖਿਆ ਸੀ ਇੰਸਟਾਗ੍ਰਾਮ ਤੇ ਅੰਗਦ ਦੇ ਕੰਮ ਅੰਗਦ ਵਾਲਾ ਮੇਰਾ ਨਹੀਂ ਹੈਗਾ ਮੇਰੇ ਫਰੈਂਡ ਦਾ ਹਰੀ ਅੰਗਦ ਦੇ ਕੰਮ ਟੀਵੀ ਚਲਾਉਂਦਾ ਹੈ ਸਵੈਟਰ ਕਿਹੜਾ ਸਵੈਟਰ ਦਿਖਾਈ ਜਿਹੜਾ 1200 ਦਾ ਵਾਲਾ ਸਵੈਟਰ ਆ ਗਵਿੰਚੀ ਮੇਰਾ ਨਹੀਂ ਹੈ ਮੇਰੇ ਫਰੈਂਡ ਦਾ ਗਵਿੰਚੀ ਉਹ ਉਹ ਤਾਂ ਜੀਤ ਹੁਣ ਗੇ ਵੀ ਹੁੰਦਾ ਗਵਿੰਚੀ ਹੁੰਦਾ ਤਾਂ ਉਹ ਕੂਲ ਬਣਨ ਨੂੰ ਲਾ ਦਿੰਦੇ ਆ ਸ਼ਾਰਟਸ $200 ਦੀ ਸ਼ਾਰਟਸ ਮੈਂ ਹੁੰਦਾ ਜੇ ਡਾਕਟਰ ਬਣਦਾ ਫਿਰ ਤਾਂ ਪੈਸੇ ਤੇ ਉਧਰ ਪੜਾਈ ਦੇ ਖਰਚੇ ਜਾਣੇ ਬਾਰੇ ਪੈਸੇ ਹੁਣ ਮੈਂ $500 ਦੀ ਮੈਂ ਪਿਛਲੇ ਵੀ ਓਨਲੀ ਵੇਅਰ ਯੂ ਆ ਪੈਂਟ ਕੋਈ ਮਤਲਬ ਤੁਸੀਂ ਦਿੱਤੀ ਸੀ ਅਰਬਨ ਪਲੈਨਟ ਦੀ ਕਿੰਨੀ ਵਧੀਆ ਇਹੀ ਚੱਲਦੀ ਆ ਕਿੰਨੇ ਕਿੰਨੀ ਵਧੀਆ ਹੋਰ ਮੈਂ ਤੇਰੀ ਹੈ ਨਾਰਥ ਫੇਸ ਆ ਉੱਪਰ ਪਈ ਕਾਫੀ ਮਹਿੰਗੀ ਨੀ ਲੈ ਲਈ ਜੇ 30-40 ਦੀ ਉਹਨੇ ਤਾਂ ਵਧੀਆ ਲੱਗੇ ਬੈਲਟ ਕਿੱਥੇ ਸਾਂਭਦੀ ਹੈ ਬੈਲਟ ਬਈ ਭਾਈ ਚੱਕ ਉੱਪਰ ਆ ਕੇ ਜਾਇਓ ਕਿਤੇ ਨਾਲ ਹੀ ਨਾਲ ਮੈਟਲ ਡਿਟੈਕਟਰ ਲਾ ਲੈਣਾ ਪੁਆੜਾ ਦੇ ਵੀ ਬਾਹਰ ਅੰਗਦ ਚਲ ਮੈਂ ਕਿਸੇ ਬੰਦੇ ਨੂੰ ਜਾਣਦਾ ਇਹਦੇ ਕੋਲ ਲੂਈ ਵਟੋਂ ਦਾ ਸਮਾਨ ਆ ਬਿੱਲੀਆਂ ਵੀ ਸੁਣ ਹੋ ਗਈਆਂ ਵਿਚਾਰੀਆਂ ਇਹ ਇੰਨੀਆਂ ਮਹਿੰਗੀਆਂ ਤਾਂ ਇਹ ਨਹੀਂ ਆਈਆਂ ਹੋਈਆਂ ਇਹ ਕਿੰਨੇ ਆਪਣੇ ਮੱਝ ਆ ਜਾਣੀ ਮੱਝ ਆ ਜਾਣੀ ਮੀਟ ਦਾ ਨਾ ਕੁਛ ਨਿਕਲ ਆਉਣੀ ਆ ਵੀ ਨਾ ਦੁੱਧ ਦੇਣਾ ਅਲੱਗ ਕੁਛ ਹੋਰ ਉਹ ਤਾਂ ਬਾਅਦ ਵਿੱਚ ਖਰਚਾ ਹੀ ਆ
बस मां एक तेरे च गल चंगी है मैं केड़ी कह मैनू सवेर वेले ठाल दिंदी है जान लई ਮੈਂ ਕਿਹਾ 2 ਸਾਲ ਤੱਕ ਤਾਂ ਉਹ ਵੀ ਭੁੱਲ ਜਾਣਾ ਸੀ ਮੈਨੂੰ ਠਾਲਦੀ ਵੀ ਹੁੰਦੀ ਸੀ ਨਹੀਂ ਭੁੱਲ ਜਾਂਦੇ ਨੇ ਉਹਨੂੰ ਪੁੱਛ ਕੇ ਨਾ ਆ ਦੇਖੋ ਵੀਡੀਓ ਵਿੱਚ ਹੋ ਗਿਆ ਇੱਕ ਤੇ ਗੱਲ ਹੈ ਇੱਕ ਗੱਲ ਭੁੱਲਣੀ ਔਖੀ ਆ ਉਹੀ ਕਹਿੰਦਾ ਮੈਂ ਇੱਕ ਤੇ ਗੱਲ ਵੀ ਆਹੀ ਇਹੀ ਗੱਲ ਨਹੀਂ ਹਾਏ ਹਾਏ ਰਹੀ ਗੱਲ ਕਹਿੰਦੇ ਨੇ ਭੂਆ ਜੀ ਮੇਰੀ ਮੰਮੀ ਤਾਂ ਬਹੁਤ ਵਧੀਆ ਹੈ ਵਲੌਗਸ ਬਹੁਤ ਕਮ ਆਉਂਦੇ ਹੋਏ ਅੰਕਲ ਕੋਈ ਨਾ ਜਾਣ ਦੇ ਕੋਈ ਨਾ ਕੱਪੜੇ ਗੰਦੇ ਹੋਣਗੇ ਕੋਈ ਨਾ ਕੱਪੜੇ ਕਰ ਲੱਗ ਜਾਂਦੇ ਜਿਹੜੇ ਕਰਦੇ ਆ ਸਮਾਨ ਭੂਆ ਜੀ ਦੇ ਘਰੋਂ ਉਹ ਬੇਸਮੈਂਟ 'ਚ ਵੜੂਗਾ ਇਹ ਫਿਰਨ ਦੇ ਨੂੰ ਕੋਈ ਨਾ ਘੁੰਮਣ ਦੇ ਅੱਜ ਮੌਸਮ ਠੀਕ ਆ ਹੈਲੋ ਅੰਗ ਚੱਲ ਪੁੱਤ ਗੱਡੀ ਚਾਪੀ ਆ ਜਾ ਮੇਰੇ ਪੁੱਤ ਕਿੰਨਾ ਕੁਛ ਉੜੜ ਕੇ ਹਾਂਜੀ ਕੋਈ ਨਾ ਚੱਲ ਅੰਗ ਆ ਜਾ ਪੁੱਤ ਗੱਡੀ ਵਿੱਚ ਬੈਠੀ ਹੈ बड़ा टाइम उरे बताया ए घर च नजारे स्वर्ग स्वर्ग ओके भुआ जी बाय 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 कर ले बस ही गेड़ा मार के आने डिनर तैयार रख गेड़ा मार के आने आप गेड़ा मार के आने आप पहुंच गए जी घरे भूआ जी ने थोड़ा जहा समान दिता सी आप चक लिया तो सारे जी रैरा साहब का पार्सल दे आए हैं 43 मिनट कुछ सेकेंड का सीगा वर्ड का बड़ा वधिया सी मैंने बहुत वधिया लगता वाला पार्ट आप घरे पहुंच गए उदी करते आप ब्लॉग का एंड मिलेंगे तुम्हें अगले ब्लॉग के जल्दी ही थैंक यू सो मच फॉर वॉचिंग इंस्टाग्राम के उत्ते जरूर फॉलो करें पंजाबी ब्लॉग के।